ਜੀ ਬੇਲੀਓ, ਤੁਸੀਂ ਦੇਖਦੇ ਪਏ ਹੋ ਪੰਜਾਬੀ ਪ੍ਰਚਾਰ ਟੀਵੀ ਅਤੇ ਮੈਂ ਤੁਹਾਡਾ ਪ੍ਰਾਹੁਣਚਾਰਕ ਮੀਆਂ ਆਸਿਫ ਅਲੀ, ਅਤੇ ਮੇਰੇ ਨਾਲ ਮੌਜੂਦ ਹੈ ਇਸ ਟਾਈਮ ਡਾਕਟਰ ਅਮਨਦੀਪ ਸਿੰਘ। ਡਾਕਟਰ ਅਮਨਦੀਪ ਸਿੰਘ ਨੂੰ ਤੁਸੀਂ ਸ਼ਾਇਦ ਪਹਿਲਾਂ ਤੋਂ ਜਾਣਦੇ ਵੀ ਹੋਵੋ, ਕਰਤਾਰਪੁਰ ਸਾਹਿਬ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਇਹਨਾਂ ਦਾ ਇੰਟਰਵਿਊ ਕੀਤਾ ਸੀ ਮੈਂ, ਇਹ ਉਧਰੋਂ ਆਏ ਸੀਗੇ, ਅਤੇ ਅੱਜ ਜਦੋਂ ਮੈਂ ਆਇਆ ਵਾਂ ਇੱਥੇ ਨਨਕਾਣਾ ਸਾਹਿਬ ਜਨਮ ਸਥਾਨ 'ਤੇ, ਅਤੇ ਮੈਂ ਇਹਨਾਂ ਨੂੰ ਸਾਹਮਣੇ ਦੇਖਿਆ ਅਤੇ ਮੈਂ ਫੌਰਨ ਪਛਾਣ ਲਿਆ, ਇਹ ਵੀ ਉੱਦਾਂ ਹੀ ਪਛਾਣ ਗਏ, ਅਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲੇ ਤਾਂ ਇਹ ਦੱਸੋ ਜੀ ਡਾਕਟਰ ਸਾਹਿਬ, ਦੁਬਾਰਾ ਆਮਦ 'ਤੇ ਇੱਕ ਵਾਰੀ ਫਿਰ ਆਇਓ ਤੁਸੀਂ ਇੱਕ ਵਾਰੀ, ਤਾਂ ਵੈਲਕਮ। ਬਹੁਤ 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 ਸ਼ੁਕਰੀਆ। ਜਿਹੋ ਜਿਹਾ ਮਾਹੌਲ ਤੁਸੀਂ ਸਾਰਿਆਂ ਨੇ, ਪੰਜਾਬੀਆਂ ਨੇ ਇੱਥੇ ਸਾਡੇ ਲਈ ਬਣਾਇਆ ਆ, ਉਹ ਸ਼ਾਇਦ ਸਾਨੂੰ, ਅਸੀਂ ਬਾਕੀਆਂ ਨੂੰ ਇਹੀ ਕਹਾਂਗੇ ਵੀ ਤੁਹਾਨੂੰ ਆ ਕੇ ਮਹਿਸੂਸ ਕਰਨਾ ਪੈਣਾ ਆ ਇਹੋ ਜਿਹਾ ਆ ਕੇ ਇੱਥੇ ਸਾਨੂੰ ਮਹਿਸੂਸ ਹੁੰਦਾ ਆ, ਔਰ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਫੈਸਿਲੀਟੇਟ ਕੀਤਾ ਆ, ਇਕੱਲੇ ਇਕੱਲੇ ਯਾਤਰੀ ਦਾ ਖਿਆਲ ਰੱਖਿਆ ਜਾ ਰਿਹਾ, ਉਹ ਕਾਬਲੇ ਤਾਰੀਫ ਹੈ। ਮੈਨੂੰ ਲੱਗਦਾ ਕਿ ਇਸ ਖਿੱਤੇ ਦੇ ਲੋਕ ਜਿਹੜੇ ਉਹ ਸਹੀ ਰਾਹ 'ਤੇ ਤੁਰ ਪਏ ਆ, ਕਿਉਂਕਿ ਦੋ ਮੁਲਕਾਂ ਦੇ ਲੋਕ ਜੇ ਬਹੁਤ ਛੋਟੇ ਸਮੇਂ ਦੇ ਵਿੱਚ ਦੋ ਵਾਰੀ ਮਿਲਣ, ਜਿਵੇਂ ਕਿ ਮੇਰਾ ਅਤੇ ਤੁਹਾਡਾ ਮੇਲ ਹੋਇਆ ਆ, ਇਹ ਬਹੁਤ ਚੰਗਾ ਸਬੱਬ ਆ, ਔਰ ਬਾਬੇ ਨਾਨਕ ਨੇ ਤਾਂ ਪਹਿਲਾਂ ਹੀ ਸਰਬੱਤ ਦੇ ਭਲੇ ਦਾ ਜਿਹੜਾ ਇੱਕ ਸੁਨੇਹਾ ਦਿੱਤਾ ਸੀ। ਮੈਨੂੰ ਲੱਗਦਾ ਕਿ ਜਿੰਨਾ ਅਸੀਂ ਇੱਕ ਦੂਸਰੇ ਨੂੰ ਇੱਥੋਂ ਦੇ ਲੋਕ ਮਿਲਾਂਗੇ, ਸਾਡਾ ਜਿਹੜਾ ਖਿੱਤਾ ਆ ਉੱਥੇ ਸਰਬੱਤ ਦੇ ਭਲੇ ਦਾ ਸੁਨੇਹਾ ਵੀ ਜਾਊਗਾ, ਔਰ ਖੁਸ਼ਹਾਲੀ ਵੀ ਜਿਹੜੀ ਆਊਗੀ, ਔਰ ਬਹੁਤ ਸੋਹਣਾ ਲੱਗਦਾ ਪਿਆ ਜੀ। ਅੱਛਾ, ਕਰਤਾਰਪੁਰ ਸਾਹਿਬ 'ਤੇ ਬੰਦ ਹੀ ਹੋ ਗਿਆ ਸੀ ਜਦੋਂ ਆਪਣੀ ਮੁਲਾਕਾਤ ਹੋਈ, ਉਸ ਤੋਂ ਬਾਅਦ ਹੁਣ ਫਿਰ ਖੁੱਲ੍ਹ ਗਿਆ, ਹੁਣ ਫਿਰ ਉੱਧਰ ਦੇ? ਹਾਂਜੀ, ਅਸੀਂ ਆਉਂਦੇ ਪਏ ਸੀ ਰਾਹ 'ਚ, ਪਤਾ ਲੱਗਿਆ ਕਿ ਕਰਤਾਰਪੁਰ ਕੋਰੀਡੋਰ ਓਪਨ ਹੋ ਗਿਆ, ਬੜੀ ਖੁਸ਼ੀ ਹੋਈ ਆ। ਕੋਵਿਡ ਇੱਕ ਕਾਰਨ ਸੀ ਜਿਹਦੇ ਵਿੱਚ ਇਹ ਬੰਦ ਕੀਤਾ ਗਿਆ ਸੀ, ਔਰ ਉਹ ਟੈਂਪਰੇਰੀ ਬੰਦ ਸੀ, ਮੈਨੂੰ ਲੱਗਦਾ ਕਿ ਇਹ ਪੱਕਿਆਂ ਤੌਰ 'ਤੇ ਹੁਣ ਜਿਹੜਾ ਆ ਖੁੱਲ੍ਹਿਆ ਰਹੂਗਾ ਜੀ। ਇਹ ਤਾਂ ਖੁੱਲ੍ਹਿਆ ਰਹੂਗਾ, ਅਤੇ ਉੱਧਰੋਂ ਵੀ ਆਏ ਸੀ, ਅਤੇ ਇੱਧਰੋਂ ਆ ਕੇ ਕੈਸਾ ਲੱਗ ਰਿਹਾ? ਇਹ ਬਿਲਕੁਲ ਜੀ, ਜਦੋਂ ਉਦੋਂ ਆਏ ਸੀ ਅਤੇ ਇਸ ਵੇਲੇ ਦਾ ਆਉਣ ਦਾ ਵਿਚਾਰ ਅਤੇ ਮਨ ਦੇ ਵਿੱਚ ਤਾਂ ਬਹੁਤ ਸਾਲਾਂ ਤੋਂ ਸੀ, ਪਰ ਕਰਤਾਰਪੁਰ ਕੋਰੀਡੋਰ ਆ ਕੇ, ਕਿਉਂਕਿ ਤੁਹਾਡੇ ਵਰਗੇ ਸੱਜਣਾਂ ਨਾਲ ਮੇਲ ਹੋਇਆ, ਬਹੁਤ ਸਾਰੇ ਲੋਕਾਂ ਨੂੰ ਮਿਲੇ, ਆਪਣੇ ਆਪਾਂ ਬਹੁਤ ਸਾਰੀਆਂ ਚੀਜ਼ਾਂ ਆਪਣੇ 'ਚ ਸਾਂਝ ਵੀ ਜਿਹੜੀ ਵੇਖੀ ਆ, ਅਤੇ ਫਿਰ ਇੱਕ ਚਿਣਗ ਜਿਹੜੀ ਸੀ ਛੇਤੀ ਜ਼ਿਆਦਾ ਜਾਣ ਦੀ, ਕਿਉਂਕਿ ਉਦੋਂ ਘੰਟੇ ਬਹੁਤ ਘੱਟ ਸੀ, ਉਹ 7-8 ਘੰਟੇ ਦੇ ਵਿੱਚ ਜਿਹੜਾ ਸੀ ਉਹਦੇ ਵਿੱਚ, ਅਤੇ ਅਸੀਂ ਆਪਣੇ ਆਪ ਦੇ ਵਿੱਚ ਜਿਹੜਾ ਇੱਥੋਂ ਦਾ ਮਾਹੌਲ ਆ ਉਹਨੂੰ ਜਿੰਨਾ ਲੈ ਕੇ ਜਾ ਸਕਦੇ ਸੀ ਉਦੋਂ ਲੈ ਗਏ ਸੀ, ਅਤੇ ਉਦੋਂ ਦਿਮਾਗ ਦੇ ਵਿੱਚ ਇਹ ਗੱਲ ਜ਼ਰੂਰ ਸੀ ਵੀ ਜਦੋਂ ਵੀ ਮੌਕਾ ਮਿਲੂਗਾ ਅਤੇ ਹੁਣ ਜਾਣਾ ਜ਼ਰੂਰ ਆ। ਬਸ ਉਸੇ ਤਰੀਕੇ ਦੇ ਨਾਲ ਮੈਨੂੰ ਲੱਗਦਾ ਜੇ ਕੋਵਿਡ ਨਾ ਹੁੰਦਾ ਤਾਂ ਸ਼ਾਇਦ ਪਹਿਲਾਂ ਵੀ ਆ ਜਾਂਦੇ, ਜਦੋਂ ਵੀਜ਼ੇ ਖੁੱਲ੍ਹਣੇ ਸ਼ੁਰੂ ਹੋਏ ਆ ਅਤੇ ਉਦੋਂ ਹੀ ਵੀਜ਼ਾ ਅਪਲਾਈ ਕੀਤਾ ਅਤੇ ਹੁਣ ਤੁਹਾਡੇ ਕੋਲ ਆ ਵੀ ਗਏ ਆ ਜੀ। ਉਦੋਂ ਤਾਂ ਤੁਸੀਂ ਜਦੋਂ ਨਿਕਲੇ ਸੀ ਇਮਰਾਨ ਖਾਨ ਦੀ ਅਤੇ ਸਿੱਧੂ ਦੀ ਫੋਟੋ ਕਾਰ 'ਤੇ ਲਾਈ ਹੋਈ ਸੀਗੀ, ਅਤੇ ਇਸ ਵਾਰੀ ਵੀ ਲਾ ਕੇ ਲਿਆਂਦੀ? ਬਸ ਨਹੀਂ, ਇਸ ਵੇਲੇ ਨਹੀਂ, ਉਸ ਵੇਲੇ ਇੱਕ ਸੈਂਟੀਮੈਂਟ ਸੀ, ਕਿਉਂਕਿ ਜਿਨ੍ਹਾਂ ਲੋਕਾਂ ਨੇ ਸਾਡੇ ਲਈ ਇਹ ਖੋਲ੍ਹਿਆ ਆ ਉਦੋਂ ਭਾਈ ਵਡਾਲਾ ਹੋਣਾ ਨੇ ਅਰਦਾਸ ਕੀਤੀ ਸੀ, ਔਰ ਸਿੱਧੂ ਹੋਣਾ ਦਾ ਰੋਲ ਸੀ, ਪਾਕਿਸਤਾਨ ਸਰਕਾਰ ਦੇ ਰੋਲ ਨੂੰ ਅਸੀਂ ਮਨਫੀ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੇ ਬਹੁਤ ਗਰਮਜੋਸ਼ੀ ਦੇ ਨਾਲ ਸਵਾਗਤ ਵੀ ਕੀਤਾ ਔਰ ਲਾਂਘੇ ਨੂੰ ਪੂਰਿਆਂ ਵੀ ਕੀਤਾ ਸੀ। ਅਤੇ ਉਦੋਂ ਮੈਂ ਆਪਣੀ ਗੱਡੀ ਦੇ ਉੱਤੇ ਤੁਹਾਡੇ ਪ੍ਰਧਾਨ ਮੰਤਰੀ ਇਮਰਾਨ ਖਾਨ ਅਤੇ ਨਵਜੋਤ ਸਿੱਧੂ ਦੀਆਂ ਜਿਹੜੀਆਂ ਤਸਵੀਰਾਂ ਲਾ ਕੇ ਮੈਂ ਕੋਰੀਡੋਰ ਤੱਕ ਜਦੋਂ ਆਇਆ ਸੀ, ਔਰ ਇਸ ਵੇਲੇ ਮੇਰਾ ਇੱਕ ਰਿਲੀਜੀਅਸ ਟ੍ਰਿਪ ਸੀ, ਬਾਬੇ ਨਾਨਕ ਦੀ ਜਿਹੜੀ ਜਨਮ ਭੂਮੀ ਆ ਉੱਥੇ ਆਉਣ ਦਾ ਵੀ ਕਾਰਨ ਸੀ। ਇਹ ਜਿਹੜਾ ਸੈਂਟੀਮੈਂਟ ਆ ਉਹ ਮੈਂ ਕਹਿ ਸਕਦਾ ਵੀ ਉਹ ਸ਼ਬਦਾਂ 'ਚ ਬਿਆਨ ਕਰਨਾ ਜਿਹੜਾ ਮੁਸ਼ਕਿਲ ਆ, ਬਸ ਇਹੀ ਅਰਦਾਸ ਆ ਵੀ ਇਹ ਜਿਹੜਾ ਸਾਡਾ ਮਾਹੌਲ ਆ, ਜਿਸ ਤਰੀਕੇ ਨਾਲ ਅਸੀਂ ਇੱਥੇ ਆਪਣੀ ਡਾਇਵਰਸਿਟੀ ਔਰ ਆਪਣੀ ਜਿਹੜੀ ਲੋਕਾਂ ਦੀ ਬੋਲੀ ਸਹਿਚਾਰ ਭਾਸ਼ਾ ਜਦੋਂ ਦੇਖਦੇ ਹਾਂ, ਇੱਥੇ ਤੁਹਾਨੂੰ ਕਦੋਂ ਕਿਹੜਾ ਪਾਸਿਓਂ ਆ ਕੇ ਜੱਫੀ ਪਾ ਲੈਂਦਾ ਆ, ਮੈਨੂੰ ਨਹੀਂ ਲੱਗਦਾ ਕਿ ਕੋਈ ਪੰਜਾਬੀ ਜਿਹੜਾ ਆ ਉਹਨੂੰ ਇਹੋ ਜਿਹਾ ਮਾਹੌਲ ਕਿਤੇ ਹੋਰ ਮਿਲਦਾ ਹੋਊਗਾ। ਬਹੁਤ ਗਰਮਜੋਸ਼ੀ ਵਾਲਾ ਮਾਹੌਲ ਆ, ਅਤੇ ਮੇਰੇ ਕਿਸੇ ਦੋਸਤ ਨੇ ਮੈਨੂੰ ਆਉਣ ਤੋਂ ਪਹਿਲਾਂ ਜਿਹਨੂੰ ਪਤਾ ਸੀ ਉਹਨੇ ਇਹ ਕਿਹਾ ਸੀ ਮੇਰਾ ਨਾਂ ਲੈ ਕੇ ਵੀ, ਅਮਨਦੀਪ ਤੂੰ ਜਿੰਨੇ ਮਰਜ਼ੀ ਮੁਲਕ ਵੇਖੇ ਹੋਣਗੇ ਪਰ ਜਦੋਂ ਤੂੰ ਕੰਪੇਅਰ ਕਰੇਗਾ ਪਿੱਛੇ ਮੁੜ ਕੇ, ਤੈਨੂੰ ਜਿੱਥੇ ਹੁਣ ਚੱਲਾਂ ਆ ਇਹ ਹਮੇਸ਼ਾ ਤੇਰਾ ਬੈਸਟ ਰਹੂਗਾ। ਔਰ ਮੈਨੂੰ ਲੱਗਦਾ ਕਿ ਇਹ ਬਹੁਤ ਵੱਡੀ ਗੱਲ ਆ, ਸਾਡੇ ਤੋਂ ਕਿਸੇ ਵੱਡੇ ਨੇ ਕਹੀ ਆ ਜਿਹਨੇ ਉਸ ਚੀਜ਼ ਨੂੰ ਮਹਿਸੂਸ ਕੀਤਾ ਸੀ। ਬੜੀ ਵੱਡੀ ਗੱਲ ਕੀਤੀ ਹੈ ਜੀ ਡਾਕਟਰ ਤੁਸੀਂ, ਕਿ ਇਹ ਵਾ ਉਹ ਮੁਲਕ ਹੋਏਗਾ ਕਿ ਜਿਹੜਾ ਤੁਹਾਨੂੰ ਹਮੇਸ਼ਾ ਯਾਦ ਰਹੇਗਾ,
ਔਰ ਬਾਕੀ ਇਹ ਗੱਲ ਸਹੀ ਹੈ, ਡਾਕਟਰ ਸਾਹਿਬ ਵੀ ਇਹੀ ਗੱਲ ਕਹਿ ਰਹੇ, ਜਿਹੜਾ ਵੀ ਆਉਂਦਾ ਜਾਂਦੇ ਹੋਏ ਇਹੀ ਗੱਲ ਕਹਿ ਕੇ ਜਾਂਦਾ ਕਿ ਐਸਾ ਮੁਲਕ ਮੁੜ ਕੇ ਨਹੀਂ ਕਿਤੇ ਸਾਨੂੰ ਮਿਲ ਸਕਦਾ।